मम्मा आज फंक्शन की नमाज आया ना? हाँ बेटा, बहुत बढ़िया से फंक्शन। वीरे पापी आ गए? हाँ जी, गर्मी बहुत है। चलो पानी ले आवा तेरे वास्ते। हाँ जी हाँ जी, ले आ दो पानी। दीदी चाय बना ला, घट बना लेनी। ईशिका की हाल बना लिया तू अपना गर्मी च? इधर आ मेरे कोल। क्या पता तो कोई को दस की पीना, तू की पीना? नहीं मैं कुछ नहीं पीना। नहीं दस, मैं तेरे गोल्ड कॉफी बना दा। नहीं नहीं मैं कुछ नो। इधर आ बैठ, अपनी बहन को बैठ। इधर आ। क्या ली भाभी? आ गजरे कदों बनाए तुसी? ए रिंटी होनी बनाए आ, तेरे वीर ने लेके दिते आ। तेनू पता ते है जदों ये छुट्टी आउंदे आ ते कुछ ना कुछ लेके ही आउंदे मेरे वास्ते। भाभी मेरे वास्ते कोई सेट जां चूड़ियां बनवा दो। हां ले आ, केड़ी गल आ, अपने वीर नु कह हुणे बना देणे आ तेनू। हां जी सुन दे नी जी, चूड़ियां आखण डई आ सेट जां चूड़ियां मेनू बना के दो। वीरे मेनू भी कोई सेट चूड़ियां बना दो। बना दांगे बना दांगे। भाभी करो बार-बार फोन आ रहे आ, फिर मेनू शामी जाणा पैणा आ। इन छेती चल जाणा की करा, फोन आई जा रहे करो। मैं ते कहनी रह जा 4-5 दिन। मेरा तो दिल करदा पर फोन आई जा रहे ने, करो की करा। तो तू उन्हां नूं कह दे मैं केड़ा रोज जांदी आ, कह छुट्टियां च ते मैं जानी कुड़ी नूं 2-4 दिन नाल लै के मैनूं रह ते लैण दो, मगर इह फोन करी जांदे हो। चलो करके वेखदी इक वारी। आहो जां ते कोई काम होवे ते फिर ते बंदा काली काली कवे भी हां भी सद लो उन्नू, ते एवें बस मगर चढ़े रहिंदे आ। उह न्याणी दा मन करदा इत्थे रहण नूं, ईशिका नाल खेलण नूं, केड़ा रोज आउंदी आ। चलो मैं कोई पुछ के तां दसनी आ। बाकी मैं बहू तेरे वीर नूं भेजिया वा, मैं कहा ही मैं कुछ ना कुछ कुड़ी लिए लैके आयो, नूर दे सूट ते मैं लै आई हाँ विखाउनी हाँ तेनू। ठीक है, मैं कर दी तेरे वीर नूं फोन है। चलो बाकी तू एक बार गल करके वेख जे ओ। चलो मानते तो मैं तुम दस दनी फिर। हाँ हाँ एवें मगर चढ़े रहिंदे एवें बस, आ जे 4 दिन कुड़ी आई है। ठीक। हैलो मैं क्या आ जाना सी घर, ते लिया जे रिंपी वास्ते कुछ? हाँ हाँ शामी चल जाना कहंदी आ। नहीं मैं तो क्या उन्होंने रह जा, तो हूँ तुम पता फोन आई जाते करेगी गल, पर मैनू नहीं लगता उन्होंने कहना भी शामी आ जा। तुम लै आओ फिर है जो लिया कुछ तो छेती आ जाओ घर। चलो ठीक है, मेरी गल सुन। हाँ जी, नूर दे सूट तो लैन दे ते पए आ, तो बुटीक वाली को मैं तेरे भी 3-4 सूट सवाए आ। ਤੁਸੀਂ ਮੇਰੇ ਵੀ ਸੂਟ ਬਣਾ ਦਿੱਤੇ? ਭਾਬੀ ਤੁਸੀਂ ਕਿੰਨੇ ਚੰਗੇ ਹੋ, ਕਿੰਨਾ ਧਿਆਨ ਰੱਖਦੇ ਹੋ ਮੇਰਾ। ਕੋਈ ਨਹੀਂ ਬਾਊ, ਮੈਂ ਕੌਣ ਕਰਨ ਵਾਲੀ, ਮਹਾਰਾ ਸਭ ਕੁਛ ਕਰਨ ਵਾਲਾ, ਮੈਂ ਕੋਈ ਵੀ ਨਹੀਂ ਹੈਗੀ। ਅਤੇ ਆਪਾਂ ਤੇਰੇ ਸੂਟ 3-4 ਸਵਾਉਂਦੇ ਆ ਅਤੇ ਉਹ ਵੀ ਲੈ ਜਾਈ, ਫਿਰ ਪਤਾ ਘਰ ਦਾ ਹਿਸਾਬ ਉਲਟਾ ਤਾਂ ਹੋਇਆ, ਮੈਨੂੰ ਤਰਸ ਵੀ ਆ ਜਾਂਦਾ ਵਾ, ਕੀ ਕਰਾਂ ਮੈਂ। ਹਾਂਜੀ ਤੁਹਾਨੂੰ ਪਤਾ ਹੀ ਆ ਫਿਰ, ਕੋਈ ਕੰਮ ਕਾਰ ਨਹੀਂ ਹੈਗਾ ਉਹਨਾਂ ਦਾ। ਇੱਕ ਛੇਤੀ ਤੈਨੂੰ ਆਉਣ ਵੀ ਨਹੀਂ ਦਿੰਦੇ, ਹੁਣ ਦਾ ਸਮਾਨ ਲੈ ਜਾਏਗੀ ਤਾਂ ਚੱਲ ਅੱਛਾ ਤੂੰ ਵਰਤੇਂਗੀ ਤਾਂ ਸਹੀ, ਕਿ ਉਹ ਵੀ ਡੱਬੇ 'ਚ ਤੇਰਾ ਪਾ ਦਿੱਤਾ ਸੀ, ਥੋੜ੍ਹਾ ਬਹੁਤਾ ਗੁੜ ਗੁੜ ਵੀ ਬਣਦਾ। ਹਾਂ ਮੈਨੂੰ ਨਾ 10,000 ਰੁਪਏ ਲੈ ਦੋਗੇ ਵੀਰੇ ਕੋਲ, ਤੁਹਾਨੂੰ ਪਤਾ ਉਹਨਾਂ ਦਾ ਫਿਰ ਕੰਮ ਕਰ ਨਹੀਂ ਹੈਗਾ। ਕੋਈ ਗੱਲ ਨਹੀਂ ਬਾਊ, ਮੈਂ ਪੁੱਛਦੀ ਹਾਂ ਆ ਲੈਂਦੇ ਤੇਰੇ ਵੀਰੇ ਨੂੰ, ਜੇ ਤੇ ਹੋਣਗੇ ਨਾ ਤੇ ਫਿਰ ਨਾ ਨਹੀਂ ਕਰਦੇ, ਕਿਸੇ ਵੇਲੇ ਪੇਮੈਂਟ ਅਜੇ ਲੈਣੀ ਹੁੰਦੀ ਆ। ਚਲੋ ਪੁੱਛ ਕੇ, ਅੱਬਲ ਤਾਂ ਚੱਲ ਹੁੰਦੇ ਆ ਉਹਨਾਂ ਕੋਲ, ਕੋਈ ਗੱਲ ਨਹੀਂ ਮੈਂ ਲੈ ਦਿੰਦੀ ਹਾਂ ਤੈਨੂੰ। ਹੈ ਠੀਕ, ਹੈਲੋ ਰਿੰਪੀ ਸੱਤ ਮੰਗਦੀ ਹਾਂ, ਲੈ ਆਏ ਜੇ ਲੈ ਵੇਖੀ ਕੀ ਲੈ ਕੇ ਆਏ ਆ। ਨਾਰਾਜ ਨਾ ਕਿਤੇ ਹੋ ਜਾਈ, ਆਪਣੀ ਭੈਣ ਲਈ ਲਿਆ, ਮੇਰੇ ਲਈ ਵੀ ਲਿਆ, ਤਾਂ ਕਰਕੇ ਮੈਂ ਲੈ ਕੇ ਆਇਆ ਤੇਰੇ ਵਾਸਤੇ। ਹਾਏ ਹਾਏ ਮੈਂ ਕੀ ਨਾਰਾਜ ਹੋਣਾ ਵਾ, ਮੈਨੂੰ ਤਾਂ ਤੁਸੀਂ ਹਰ ਵਕਤ ਹੀ ਬਸ ਦੂਜੇ ਤੀਜੇ ਦਿਨ ਹੀ ਕੁਝ ਨਾ ਕੁਝ ਗਿਫਟ ਰੱਖ ਸਾਂਭ ਕੇ। ਇਹਦੇ ਨਾਲ ਦੀ ਤੇ ਮੇਰੇ ਕੋਲ ਅੱਗੇ ਵੀ ਹੈਗੀਆਂ ਸੀ, ਉਹਦੇ ਰੈੱਡ ਮੋਤੀ ਸੀ, ਫਿਰ ਹੁਣ ਵਾਈਟ ਵਾਲੀ ਲੈ ਆਈ। ਚਲ ਕੋਈ ਨਹੀਂ ਰੱਖ ਲੈ ਸਾਂਭ ਕੇ। ਤੇਰੇ ਵੀਰ ਵਰਗਾ ਹੋਊਗਾ ਦੁਨੀਆ 'ਚ ਕੋਈ? ਬਹੁਤ ਚੰਗਾ ਮੇਰਾ ਵੀਰ ਆ, ਤੁਹਾਨੂੰ ਇੰਨਾ ਖੁਸ਼ ਰੱਖਦਾ ਪਿਆ ਵਾ। ਗੱਲ ਸੁਣੋ। ਹਾਂਜੀ ਦੱਸੋ ਜੀ। ਨਾਲੇ ਥੋੜ੍ਹੇ ਜਿਹੇ ਪੈਸੇ ਕੁੜੀ ਮੰਗਣ ਡਈ ਆ। ਕਿੰਨੇ ਕੁ ਮੰਗਦੀ ਆ? 10,000 ਮੰਗਣ ਡਈ ਆ। ਮੰਗਾ ਵਿਚਾਰੀ ਤੁਹਾਨੂੰ ਪਤਾ ਹੀ ਆ ਕਿੰਨਾ ਕੁ ਮੰਗਦੀ ਆ, ਤੇ 10 ਰਿੰਪੀ ਤੂੰ ਦੱਸ ਮੈਨੂੰ ਕਿ ਕਿੰਨੇ ਪੈਸੇ ਮੰਗੇ ਆ? ਮੈਂ ਤਾਂ 10 ਹੀ ਗਿਆ ਸੀ, 10,000 ਕਰ ਦਿਓ। ਕੁੜੀ ਨੇ 10 ਮੰਗਿਆ, ਤੁਸੀਂ ਆਪਣੀ ਮਰਜ਼ੀ ਨਾਲ ਕਰ ਦਿਓ। ਚਲ ਕੋਈ ਨਹੀਂ ਮੈਂ 20 ਦੇ ਦੇਣਾ ਵਾ, ਜ਼ਿਆਦਾ ਕਰ ਦਿਓ। ਚਲੋ ਤੁਹਾਡੀ ਮਰਜ਼ੀ, 20 ਕਰ ਦਿਓ, 30 ਕਰ ਦਿਓ। ਚਲ ਕੋਈ ਨਹੀਂ ਮੈਂ 20,000 ਦੇ ਦੇਣਾ। ਇਹਨਾਂ ਕਹਿਣਾ ਭੈਣ ਲਾਲਚ ਨਾਲ ਮੰਗਦੀ ਪਈ ਆ, ਤੁਹਾਡੀ ਮਰਜ਼ੀ ਜਿੰਨਾ ਤੁਸੀਂ ਕਰਨਾ ਹੈ। ਨਹੀਂ ਨਹੀਂ ਅਸੀਂ ਤੇਰਾ ਲਾਲਚ ਵਾਲੀ ਰਿੰਪੀ ਕਿਹੜੀ ਗੱਲ ਆ, ਆ ਕਿੱਦਾਂ ਦੀ ਗੱਲ ਕੀਤੀ ਤੂੰ?
ਭੈਣ ਭਰਾ ਹੀ ਹੁੰਦੇ ਹੈਲਪ ਕਰਨ ਨੂੰ ਕੋਈ ਬਾਹਰੋਂ ਆਣ ਕੇ ਹੈਲਪ ਥੋੜਾ ਕਰਦਾ ਵਾ ਚੱਲ ਭਰਾ ਦੀ ਹੁੰਦਾ ਟੈਨਸ਼ਨ ਨਾ ਲੈ ਮੈਂ ਪੈਸੇ ਕਢਾ ਕੇ ਨਾ ਤੈਨੂੰ 30,000 ਰੁਪਇਆ ਦੇ ਦੇਣਾ ਮੇਰੀ ਗੱਲ ਸੁਣੋ ਛੇਤੀ ਆ ਜਿਓ ਕੁੜੀ ਨੇ ਜਾਣਾ ਵਾ ਤੇ ਆਪਣੇ ਕੰਮ ਕਰ ਬਾਅਦ ਚ ਕਰ ਲਿਓ ਤੂੰ ਆਪਣੀ ਪੈਕਿੰਗ ਕਰ ਠੀਕ ਆ ਵੀਰੇ ਹਾਂ ਠੀਕ ਆ ਵੀਰੇ ਰਿੰਕੀ 2 ਘੰਟੇ ਹੋ ਗਏ ਮੈਨੂੰ ਆਈ ਨੂੰ ਤੇ ਮੰਮੀ ਮੈਨੂੰ ਕਿਤੇ ਦਿਸੇ ਹੀ ਨਹੀਂ ਘਰ ਮੰਮੀ ਨਾ ਕਿਸੇ ਦੇ ਘਰ ਕੀਰਤਨ ਸੀ ਉੱਥੇ ਗਏ ਹੋਏ ਨੇ ਅੱਛਾ ਅੱਛਾ ਕੀਰਤਨ ਦੇ ਗਏ ਹੋਣੇ ਹਾਂਜੀ ਹਾਂਜੀ ਅੱਛਾ ਸਰਬਜੀਤ ਘਰ ਹੋਣਾ ਹੀ ਕੀਰਤਨ ਅੱਜ ਮੇਰੇ ਦਿਮਾਗ 'ਚ ਹੀ ਨਹੀਂ ਹੈਗਾ ਹਾਂਜੀ ਹਾਂਜੀ ਉੱਥੇ ਗਏ ਹੋਏ ਨੇ ਮੰਮੀ ਬਸ ਆਉਣ ਵਾਲੇ ਨੇ ਤੱਡੇ ਕੰਮ ਕਰਾਉਣ ਦੇ ਹੀ ਦਵਾ ਦਵਾ ਉਹਨਾਂ ਕੋ ਤੇ ਆਖਣ ਨਹੀਂ ਮੈਂ ਜਾਣਾ ਵਾ ਹਾਂਜੀ ਬਸ ਆਉਣ ਵਾਲੇ ਥੋੜੀ ਦੇਰ ਤੱਕ ਚਲ ਠੀਕ ਹੈ ਹਰੀਓਮ ਹਰੀਓਮ चार दिन आई तू रह चल ठीक है जितना ऐसी मर्जी है ना उतना कर लवे फिर कुड़ी ने ਕਿਰਤਨ ਤੇ ਵੀ ਮੈਂ ਕਹਿੰਦੇ ਫੁਲਕਾ ਛੱਡ ਦੇ ਹਾਂਜੀ ਅੱਜ ਵਾਈ ਵੀ ਬੋਲਦੀ ਹੈ ਮਨਦੀਪ ਦੀ ਹਾਂਜੀ ਕੀ ਕੀ ਹੈ ਮਮਾ ਹੈ ਕੀ ਹੈ ਭਾਬੀ ਮਮਾ ਭਾਬੀ ਕੀ ਹੈ ਇਹਨਾਂ ਦਾ ਐਕਸੀਡੈਂਟ ਹੋ ਗਿਆ ਹੈ ਚਲੋ ਕਿੱਥੇ ਹੋ ਰਿਹਾ ਪੁੱਛ ਨਹੀਂ ਕੋਈ ਪੁੱਛ ਫੋਨ ਤੋਂ ਕਰਕੇ ਪਰ ਕਿੱਥੇ ਹੋ ਰਿਹਾ ਚਲ ਚੁੱਪ ਕਰ ਉਹ ਚਲੋ ਕਿੰਨਾ ਟਾਈਮ ਹੋ ਗਿਆ ਇਹਨਾਂ ਗਈਆਂ ਨੂੰ ਨਾ ਰਿੰਪੀ ਮੁੜੀ ਆ ਤੇ ਨਾ ਤੇਰੀ ਮਾਂ ਮੁੜੀ ਆ ਫੋਨ ਕਰਕੇ ਪਤਾ ਕਰਕੇ ਤੇ ਵੇਖ ਸਭ ਠੀਕ ਠਾਕ ਆ ਮੈਨੂੰ ਕੁਝ ਦੱਸਣ ਨਹੀਂ ਡਿਗਾ ਮੰਦਰ ਮੇਰੇ ਘਰ ਨੂੰ ਹੌਲ ਪਈ ਜਾਂਦੀ ਘਬਰਾਹਟ ਹੋਈ ਜਾਂਦੀ ਮੈਂ ਪੁੱਛਦੀ ਪੁੱਛ ਜਰਾ ਹਾਂ ਹੈਲੋ ਮੰਮਾ ਤੁਸੀਂ ਕਿੱਥੇ ਹੋ ਤੁਹਾਡੇ ਨਾਲ ਗੱਲ ਕਰਨੀ ਹੈ ਹੈਲੋ ਸ਼ੰਮੀ ਰਿੰਪੀ ਵੀ ਫੋਨ ਚੁੱਕਣ ਡਈ ਤੇ ਮੰਮੀ ਵੀ ਰੋਣ ਡਏ ਆ ਕੁੜੀ ਵੀ ਰੋਣ ਡਈ ਆ ਤੇ ਗੱਲ ਕੀ ਦੱਸੋ ਤੇ ਸਹੀ ਕੀ ਗੱਲ ਹੋਈ ਆ ਵੀਰਾ ਬੜਾ ਮਾੜਾ ਹੋਇਆ ਤੇਰੇ ਨਾਲ ਸਾਨੂੰ ਛੱਡ ਕੇ ਗਏ ਨੇ ਨਾ ਉਦੋਂ ਤੋਂ ਦਾਦੀ ਅਤੇ ਤਾਈ ਦਾ ਸੁਭਾਅ ਕੁਛ ਹੋਰ ਹੀ ਹੋ ਗਿਆ ਮੈਂ ਕੱਲ੍ਹ ਉਹਨਾਂ ਕੋਲ ਬਿਸਕਿਟ ਮੰਗਿਆ ਅਤੇ ਉਹਨਾਂ ਨੇ ਕਿਹਾ ਕਿ ਮੈਂ ਤੁਹਾਡਾ ਠੇਕਾ ਨਹੀਂ ਚੁੱਕਿਆ ਆਪੇ ਕਮਾਓ ਅਤੇ ਆਪੇ ਖਾਓ ਜਦੋਂ ਪਾਪਾ ਹੁੰਦੇ ਸੀ ਤਾਂ ਉਦੋਂ ਫਟਾਫਟ ਦੇ ਦਿੰਦੇ ਸੀ ਸਾਨੂੰ ਕੋਈ ਗੱਲ ਨਹੀਂ ਪੁੱਤ ਵੇਖਣ ਡਈ ਹਾਂ ਮੈਂ ਵੀ ਸਭ ਕੁਛ ਪਰ ਕਰ ਕੀ ਸਕਦੇ ਹਾਂ ਜਦ ਹਾਲਾਤਾਂ ਨਹੀਂ ਸਾਨੂੰ ਇੱਦਾਂ ਕਰਤਾ ਵਾ ਪਰ ਜਦੋਂ ਪਾਪਾ ਹੁੰਦੇ ਸੀ ਉਦੋਂ ਤਾਂ ਸਾਨੂੰ ਸਾਰੇ ਕਿੰਨਾ ਪਿਆਰ ਕਰਦੇ ਸੀ ਅਤੇ ਪਾਪਾ ਨੇ ਵੀ ਸਾਨੂੰ ਕੋਈ ਚੀਜ਼ ਦੀ ਕਮੀ ਨਹੀਂ ਰਹਿਣ ਦਿੱਤੀ ਸੀ ਉਹ ਤਾਂ ਇੱਦਾਂ ਹੀ ਹੁੰਦਾ ਵਾ ਨਾ ਅੱਜ ਕੱਲ੍ਹ ਚਲਤੀ ਦਾ ਨਾਮ ਗਾੜੀ ਆ ਤੇਰਾ ਪਿਓ ਤਾਂ ਸਾਰਿਆਂ ਦਾ ਇੰਨਾ ਸੋਚਦਾ ਸੀ ਉਹਨੇ ਤਾਂ ਕਦੀ ਵੇਖਿਆ ਹੀ ਨਹੀਂ ਕਿ ਮੇਰੀ ਜਨਾਨੀ ਆ ਮੇਰੀ ਬੱਚੀ ਆ ਮੈਂ ਇਹਨਾਂ ਨੂੰ ਹੀ ਦੇਵਾਂ ਉਹ ਤਾਂ ਸਾਰੇ ਪਰਿਵਾਰ ਨਾਲ ਹੀ ਇੰਨਾ ਕਰਦਾ ਸੀ ਕੋਈ ਗੱਲ ਨਹੀਂ ਕਰਨ ਵਾਲੀ ਅਤੇ ਤਾਈ ਜੀ ਵੀ ਮੇਰੇ ਨਾਲ ਬੜਾ ਹੋਰ ਤਰ੍ਹਾਂ ਹੀ ਸੁਭਾਅ ਕਰਦੇ ਨੇ
हर एक दियां लोड़ां पूरियां करदा ही, हर एक बंदे नूं उहने अपनी अपनी जगह रखिया ही, हर चीज घर दी लिआंदा ही, सारा खर्चा उहने चुकिया ही। उदों नहीं इहनां नूं पता लगदा कि उदों उहने सारा खर्चा चुकिया सारे घर दा, उदों नहीं उहने ठेका लिया। हुण ते बुआ वी नहीं आउंदी साडे घर। कोई गल नहीं पुत, आपे परमात्मा ने कुछ तो सोचे ही होगा, मैनू तो आप कुछ समझ नहीं लगती, मैं की करा ते की ना करा, मेरी समझ तो बाहर आ सारा कुछ। मैनू ये समझ नहीं लगती कि मैं तेरी परवरिश किदा करांगी, गांगा तेरिया लोड़ा मैं किदा पूरिया करांगी। पुत तेनू पता जो तेरे पापा इदा हुए आ ते अजे चौथा भी नहीं उन्हां दा होया, ते जिन्ना सोना मेरी अलमारी च पिया ही सारा कढ लिया तेरी भूई ने ते तेरी अन्ने दादी ने। मम्मी जिहड़ी वीरे ने एफडियां कीतियां सी पैसे ही पता कुछ किथे रखे ने, सांभे कि नहीं सांभे? किथे मैनू दस्या ही उहने, उहने मैनू कुछ नहीं उह दस्या। उरों दी बस रोई जांदी रोई, दुख सानू घट आ किते, सानू दुख नहीं हैगा। मम्मी जिहड़ा नाले भाभी ने गहना पाया ना इन्ना सारा लवा के रख, इहदा कुछ नहीं पता, पेके दे देगी भुखियां नूं, भुखे घरों आई आ। आहो इह तां तेरी गल सही आ, इन्हें हौली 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 वेख ली, इन्हें कह देना कि मैं अज मेरा आ चीज गवाच गई, अज मेरी आ चीज कह लवा के रखो सामो। कोई नहीं, कोई टाइम आ लांदे ओ मैं लवानी गहना, तू जाके ते सारा अंदरों गहना कट के लैके, कट के लैके जा, जा कट के लैके आ, जे रोकूगी तो मैनू दसी। ਬੂਆ ਤੇ ਦਾਦੀ ਤੋਂ ਬਿਲਕੁਲ ਐ ਉਮੀਦ ਨਹੀਂ ਹੈਗੀ ਸੀ। ਤੇ ਤੇਰੀ ਭੂਆ ਤੇ ਉਹ ਜਾਨ ਛਿਣਕਦਾ ਸੀ ਤੇਰਾ ਪਿਓ, ਤੈਨੂੰ ਵੀ ਪਤਾ ਹੀ ਆ, ਚੀਜ਼ ਮਗਰੋਂ ਮੰਗਦੀ ਸੀ ਤੇ ਮੂੰਹੋਂ ਮਗਰੋਂ ਕੱਢਦੀ ਤੇ ਪਹਿਲੇ ਲਿਆ ਕੇ ਦਿੰਦਾ ਸੀ ਉਹ ਹਰ ਚੀਜ਼, ਹਰ ਗੱਲ ਪੂਰੀ ਕਰਦਾ ਸੀ ਉਹਦੀ। ਤੇ ਹੁਣ ਮੇਰੀ ਫੀਸ? ਕੋਈ ਗੱਲ ਨਹੀਂ ਪੁੱਤ, ਕਰਦੀ ਆ ਕੁਛ, ਬਸ ਇਹੋ ਦੋ ਤਿੰਨ ਚੀਜ਼ਾਂ ਬਚੀਆਂ ਵਾ, ਆ ਚੂੜੀਆਂ ਤੇ ਆ ਮੇਰੇ ਗਲੇ ਦੀ ਚੇਨ ਤੇ ਟੋਪਸ, ਆ ਤਿੰਨ ਚੀਜ਼ਾਂ ਮੇਰੇ ਕੋਲ ਆ। ਜਿੰਨਾ ਸੋਨਾ ਅਲਮਾਰੀ 'ਚ ਪਿਆ ਸੀ ਸਾਰਾ ਤੇਰੀ ਭੂਈ ਨੇ ਤੇ ਤੇਰੀ ਦਾਦੀ ਨੇ ਕੱਢ ਲਿਆ। ਜੇ ਮੈਂ ਹੁਣ ਪੁੱਛਿਆ ਤੇ ਬਸ ਕਲੇਸ਼ ਹੀ ਆ ਘਰ 'ਚ, ਇਹਨਾਂ ਨੇ ਕਹਿਣਾ ਚਾਰ ਦਿਨ ਨਹੀਂ ਹੋਏ ਉਹਨੂੰ ਮਰੇ ਨੂੰ, ਤੇ ਸਾਡੇ ਕੋਲ ਸੋਨਾ ਪੁੱਛਦੀ ਫਿਰਦੀ ਆ ਕਿੱਥੇ ਕਿੱਥੇ ਨਹੀਂ, ਮੈਨੂੰ ਲੱਭੀ ਨਹੀਂ ਕੋਈ ਚੀਜ਼ ਮੁੜ ਕੇ, ਨਾ ਮੈਂ ਕਿਸੇ ਨੂੰ ਪੁੱਛਿਆ ਵਾ। ਅਰੇ ਸ਼ੰਮੀ ਤਾਂ ਆਪਣਾ ਕੇਕ ਖਾ ਲਓ, ਮੁੜ ਕੇ ਮੰਮੀ ਨੇ ਆ ਜਾਣਾ, ਜੇ ਬਹਿ ਕੇ ਫਟਾਫਟ ਖਾ ਲਓ। ਕੁੜੀਏ ਛੇਤੀ ਛੇਤੀ ਕੇਕ ਖਾ ਲਾ, ਤੇਰੀ ਦਾਦੀ ਨੇ ਆ ਜਾਣਾ। ਦਾਦੀ ਨੇ ਕੀ ਕਹਿਣਾ? ਛੇਤੀ ਛੇਤੀ ਖਾ ਲਓ, ਉਹਨੇ ਕਹਿਣਾ ਇਹਨਾਂ ਨੂੰ ਕੇਕ ਕਿਉਂ ਦਿੱਤਾ ਏ? ਹੈਂ ਮੰਮੀ ਤਾਂ ਬੋਲਦੇ ਆ ਕਿ ਇਹਨਾਂ ਨੂੰ ਨਾ ਚੀਜ਼ ਦਿਓ। ਤੈਨੂੰ ਮੈਂ ਕਿਹਾ ਸੀ ਨਾ ਕਿ ਮੇਰੇ ਪੁੱਛਣ ਤੋਂ ਬਗੈਰ ਇਹਨਾਂ ਦੋਵਾਂ ਮਾਵਾਂ ਧੀਆਂ ਨੂੰ ਕੋਈ ਚੀਜ਼ ਨਹੀਂ ਦੇਣੀ, ਤੇਰੀ ਹਿੰਮਤ ਕਿਤਨਾ ਪੈ ਗਈ ਦੇਣ ਦੀ? ਫੜਾ ਜਾ ਮੰਮੀ, ਰਹਿਣ ਦਿਓ, ਰਹਿਣ ਦਿਓ ਮੰਮੀ ਇੱਥੇ, ਅੱਜ ਤੋਂ ਬਾਅਦ ਰਹਿਣ ਦਿਓ। ਜੇ ਮੇਰੇ ਪੁੱਛਣ ਤੋਂ ਬਗੈਰ ਤੂੰ ਇਹਨਾਂ ਦੋਵਾਂ ਨੂੰ ਕੋਈ ਚੀਜ਼ ਦਿੱਤੀ ਫਿਰ ਵੇਖਿਓ ਮੇਰਾ ਮੁੰਡਾ ਖਾ ਕੇ ਬਹਿ ਗਈ। ਇਸ਼ਿਕਾ ਪੁੱਤਰ ਸਵੇਰ ਦਾ ਤੂੰ ਕੁਛ ਨਹੀਂ ਖਾਧਾ, ਰੋਟੀ ਖਾ ਲੈਣੀ ਸੀ। ਮੈਂ ਗਈ ਸੀ ਖਾਣ ਨੂੰ ਤੇ ਸਬਜ਼ੀ ਨਹੀਂ ਹੈਗੀ ਸੀ। ਸਬਜ਼ੀ ਨਹੀਂ ਹੈਗੀ ਸੀ? ਸਬਜ਼ੀ ਤੇ ਹੈਗੀ ਸੀ, ਕੜਾਹੀ 'ਚ ਕਿੰਨੀ ਪਈ? ਤੇ ਮੈਂ ਤਾਈ ਜੀ ਨੂੰ ਪੁੱਛਿਆ ਤੇ ਉਹ ਕਹਿੰਦੇ ਹੈਗੀ ਨਹੀਂ ਸਬਜ਼ੀ। ਤਾਈ ਨੂੰ ਪੁੱਛਣਾ ਸੀ ਪੁੱਤ, ਥੋੜ੍ਹੀ ਬਹੁਤੀ ਕਿਤੇ ਸਾਡੇ ਲਈ ਰੱਖੀ ਹੋਣੀ ਉਹਨੇ। ਪੁੱਤਰ ਸਭ ਕੁਝ ਹੈਗਾ ਵਾ, ਮੈਂ ਮੰਮੀ ਤੋਂ ਡਰਦੀ ਨਹੀਂ ਤੁਹਾਨੂੰ ਚੀਜ਼ ਦਿੰਦੀ ਵੀ। ਸਬਜ਼ੀ ਹੈਗੀ ਆ? ਹਾਂ ਹੈਗੀ ਆ। ਤੇ ਉਹ ਤੇ ਕੁੜੀ ਰੋਟੀ ਖਾਣ ਗਈ ਤੇ ਆਖਣ ਦੀ ਸਬਜ਼ੀ ਨਹੀਂ ਹੈਗੀ ਰਸੋਈ 'ਚ? ਹੈਗੀ ਸਬਜ਼ੀ, ਮੈਂ ਰੱਖੀ ਹੋਈ ਆ ਤੁਹਾਡੇ ਜੋਗੀ, ਮੈਂ ਮੰਮੀ ਤੋਂ ਡਰਦੀ ਨਹੀਂ ਦਿੰਦੀ, ਮੁੜ ਕੇ ਮੰਮੀ ਦੇਣ ਨਹੀਂ ਦਿੰਦੀ ਤੁਹਾਨੂੰ ਚੀਜ਼, ਕਹਿੰਦੀ ਨਹੀਂ ਦੇਣੀ ਉਹਨਾਂ ਨੂੰ। ਹਾਏ ਦੀਦੀ, ਮੰਮੀ ਸਾਨੂੰ ਸਬਜ਼ੀ ਦੇਣ ਤੋਂ ਵੀ ਮਨਾ ਕਰਦੇ ਅੱਜ। ਮੰਮੀ ਨੂੰ ਮਾਸਾ ਤਰਸ ਨਹੀਂ ਆਉਂਦਾ ਸਾਡੇ 'ਤੇ ਕਿ ਇਹ ਕਿੱਥੋਂ ਰੋਟੀ ਖਾਣਗੀਆਂ ਦੋਵੇਂ ਮਾਵਾਂ ਧੀਆਂ, ਕਿੱਥੋਂ ਹਰ ਚੀਜ਼ ਵਰਤਣਗੀਆਂ ਇਹ ਦੋਵੇਂ ਜਾਣੀਆਂ। ਮੈਂ ਤਾਂ ਤੁਹਾਡੀ ਹੈਲਪ ਕਰਦੀ ਹਾਂ ਨਾ ਦੀਦੀ। ਤੁਸੀਂ ਤਾਂ ਹੈਲਪ ਕਰਦੇ ਹੋ, ਪਰ ਮੰਮੀ ਨੂੰ ਵੀ ਸਾਡੀ ਹੈਲਪ ਕਰਨੀ ਚਾਹੀਦੀ ਆ। ਜੇ ਮੰਮੀ ਨੇ ਪੁੱਤ ਖੋਇਆ ਵਾ ਨਾ, ਤੇ ਮੈਂ ਵੀ ਆਪਣਾ ਘਰ ਵਾਲਾ ਖੋਇਆ ਵਾ। ਮੈਂ ਬਹੁਤ ਮਜਬੂਰ ਆ, ਕੁੜੀ ਨੇ ਆਪਣਾ ਪਿਓ ਖੋਇਆ ਵਾ, ਸਗੋਂ ਇਹਨਾਂ ਨੂੰ ਤੇ ਸਗੋਂ ਸਾਡੇ ਨਾਲ ਜ਼ਿਆਦਾ ਹਮਦਰਦੀ ਕਰਨੀ ਚਾਹੀਦੀ ਆ ਹੁਣ, ਕਿ ਮਾਵਾਂ ਧੀਆਂ ਇਕੱਲੀਆਂ ਪੈ ਗਈਆਂ ਵਾ। ਅਸੀਂ ਕਿਹਦੇ ਨਾਲ ਦੁੱਖ ਸੁੱਖ ਕਰੀਏ? ਅਸੀਂ ਕਿਹਨੂੰ ਕਹੀਏ ਚੀਜ਼ਾਂ ਕਿ ਸਾਨੂੰ ਲਿਆ ਕੇ ਦੇ? ਉਹ ਤਾਂ ਤੁਹਾਡੀ ਗੱਲ ਨਾਲ ਮੈਂ ਸਹਿਮਤ ਆ,
बाकी मैं मम्मी ना तुहानू चीज नहीं देन देंदी कहिंदी नहीं उन्हां नू चीज इन्ना सारे ना ओह करदा रहा ते अज परिवार की मुल पाउंदे आ वा उहदा किन्ना कु साडे नाल करन दिया वा अज चल कोई नहीं है शमी चुप कर जा मैं रखियां हर सारी चीज रख तैनू दऊंगी सारियां चीजां तुहानू दऊंगी रोटी मैं बनाउनी आ रोटी भी खवाउनी तुहानू सब्जी मैं रखी आ ते मम्मी तो डरदी नहीं मैं तेनू मैं बड़ी मजबूर आ करो मम्मा कुछ नहीं चुप कर चुप कर दे मम्मी हुण तुसी किन्ने दिन फीस नहीं दोगे जदों पापा हुंदे सी उदों ते महीने तो पहला ही मेरी फीस उतर जांदी हुंदी सी हुण ते किन्ने महीने हो गए आपां अपनी फीस भी नहीं दित्ती ते जे तुसी कल फीस नहीं दित्ती ते मैं स्कूल नहीं जाना पुत मैं कित्थों दवां फीस वेखदी हां मैं तेरी दादी नाल गल करके जे दे देगी फीस ते दीदी ਤੁਸੀਂ ਦੇ ਸਕਦੇ ਹੋ ਫੀਸ ਇਹਦੀ ਛੰਮੇ ਮੇਰੀ ਸੁਣ ਗੱਲ ਮੇਰਾ ਵੀ ਘਰ ਵਾਲਾ 4-5 ਹਜ਼ਾਰ ਹੀ ਕਮਾਉਂਦਾ ਵਾ ਉਹ ਵੀ ਜੇ ਕਮਾਉਂਦਾ ਤਾਂ ਮੰਮੀ ਦੇ ਮੁੱਠ 'ਚ ਲਿਆ ਕੇ ਦਿੰਦਾ ਜੇ ਮੈਨੂੰ ਪਤਾ ਦੀਦੀ ਚਲੋ ਕੋਈ ਗੱਲ ਨਹੀਂ ਮੈਂ ਤੁਹਾਡੀ ਮਜਬੂਰੀ ਸਮਝਦੀ ਹਾਂ ਸਾਰੀ ਕੋਈ ਗੱਲ ਨਹੀਂ ਇਸ਼ਿਕਾ ਮੈਂ ਮੰਮੀ ਨੂੰ ਪੁੱਛ ਕੇ ਵੇਖਦੀ ਹਾਂ ਇੱਕ ਵਾਰ ਫਿਰ ਸ਼ਾਇਦ ਤੇਰੀ ਫੀਸ ਦੇ ਦੇਣ ਮੈਨੂੰ ਜਿੰਨੀ ਮੈਂ ਤੁਹਾਡੀ ਮੈਂ ਹੈਲਪ ਕਰਦੀ ਨਾ ਮੰਮੀ ਤੋਂ ਚੋਰੀ ਕਰਦੀ ਹਾਂ ਪਤਾ ਦੀਦੀ ਮੈਨੂੰ ਸਾਰਾ ਪਤਾ ਆ ਮੰਮੀ ਨਹੀਂ ਚਾਹੁੰਦੇ ਕਿ ਕੋਈ ਵੀ ਸਾਡੀ ਇਸ ਘਰ 'ਚ ਹੈਲਪ ਕਰੇ ਮੈਂ ਮੰਮੀ ਤੋਂ ਪੜਦੇ ਨਾ ਕਰਦੀ ਹੈਲਪ ਤੁਹਾਡੀ ਨਾ ਹੀ ਦੀਦੀ ਕਦੀ ਕਿਸੇ ਨੂੰ ਚੰਗੀ ਕਹੀ ਆ ਨਾ ਮਾੜੀ ਕਹੀ ਦੋਵਾਂ ਮਾਵਾਂ ਧੀਆਂ ਨੇ ਪਰ ਸਾਡੇ ਹਾਲਾਤਾਂ ਨੇ ਅੱਜ ਸਾਨੂੰ ਬੇਸਹਾਰਾ ਕਰਕੇ ਰੱਖ ਦਿੱਤਾ ਚੱਲ ਇਸ਼ਿਕਾ ਮੈਂ ਤੇਰੀ ਦਾਦੀ ਮੰਮਾ ਨੂੰ ਇੱਕ ਵਾਰੀ ਫਿਰ ਪੁੱਛਦੀ ਹਾਂ ਸ਼ਾਇਦ ਕਿਤੇ ਸਾਡੇ 'ਤੇ ਤਰਸ ਆ ਜਾਵੇ ਅਤੇ ਤੇਰੀ ਫੀਸ ਹੀ ਦੇ ਦੇਣ ਮੈਂ ਪੁੱਛ ਕੇ ਵੇਖਦੀ ਹਾਂ बथेरा मेरा मुंडा जोड़ के गया बथेरा तेनू देंदा रहा सानू नहीं देंदा रहा ਮੇਰੇ ਕੋਲ ਇਸ ਟਾਈਮ ਕੁਛ ਵੀ ਨਹੀਂ ਹੈਗਾ ਜੇ ਮੇਰੇ ਕੋਲ ਹੁੰਦੇ ਤੇ ਮੈਂ ਤੁਹਾਨੂੰ ਨਾ ਫੀਸ ਤਾਰਨ ਨੂੰ ਕਹਿੰਦੀ ਕਿਉਂ ਕੁਝ ਕਿਉਂ ਨਹੀਂ ਹੈਗਾ ਪਿੱਛੇ ਨਾ ਦੇ ਉਹਨਾਂ ਨੂੰ ਪਿਛਲਿਆਂ ਨੂੰ ਜਿਹੜਾ ਪਾਲੀ ਜਾਣ ਡਈ ਆ ਉਹਨਾਂ ਨੂੰ ਨਾ ਪਾਲ ਮੈਨੂੰ ਵੀ ਉਹਨਾਂ ਦੀ ਔਕਾਤ ਦਾ ਪਤਾ ਜਿਸ ਤਰ੍ਹਾਂ ਦੇ ਉਹ ਹੈਗੇ ਆ ਮੰਮੀ ਇਦਾਂ ਦੀ ਕੋਈ ਗੱਲ ਨਹੀਂ ਆ ਮੈਂ ਤੁਹਾਨੂੰ ਬਾਰ ਬਾਰ ਕਹਿੰਦੀ ਮੇਰੇ ਕੋਲ ਕੁਛ ਨਹੀਂ ਹੈਗਾ ਕੁਝ ਨਹੀਂ ਹੈਗਾ ਅੱਲਾ ਇੱਧਰ ਅੱਲਾ ਇੱਧਰ ਅੱਲਾ ਲਾ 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 ਇੱਧਰ पा के बैठी हैं चौधरा रे बन के बैठी हुई हैं मेरे मुंडे नू खा गई हैं पा पा के आखांटे हैं ला इन्हां नू हुण किन्हां नू विखाणा ही है ना को कम ना को कार उठ के रवाना दुकाना ते लग बथेरे कम ने किते जाके काम लगो मामा तिया गा दफा हो शम्मी ते फीस देती मम्मी ने कुड़ी दी नहीं दीदी किथे दीती फीस मम्मी ने तो साफ किया मेरे को कुछ नहीं हैगा उल्टा मैनू पता नहीं किन्नियां गल्लां सुनाईयां वा कहिंदे मेहनत करो ते अपना खर्चा चुको अपनी धी दा खर्चा चुक मेरे को हुण कुछ नहीं हैगा भूख लगी हाँ मेरा बच्चा इधर आ हाँ सदके जावा मेरे को भूख लगी मेरे तीन मर जन कितने चवला जगह कितने कुड़ी का कितने ध्यान नहीं रख दिया बीमारियां जगह पता नहीं कितने बैठी दोवे शमी भी पता नहीं कितने मरी है ते मंदी नहीं मनदीप हाँ जी मम्मी जी हाँ जी नहीं मेरी गल सुन आ कुड़ी है तेन पता नहीं लगन डिया की चाहिए मम्मी जी की चाहिए मम्मी जी कहती मैं मामी ने रसोई च कहा कि मैंने कुछ खान दो मामी ने दिता नहीं है मैं हुणे लिया देनी है पुजी लै के नमकीन खाना पुत्त जे नमकीन लिया के दे फिर मैं आ रही हूं दस कितना आ मेरे सब चीज मुंडा मेरा सारा कुछ लिया के रखदा चंगा मैं भी बथेरा कुछ लिया के रख दई हां
खबरदार जे मेरे कुड़िया ना कुछ किया था जा उदे बच्चियां ना किया था ठीक है मम्मी जी मार मार के तुहानू सिद्धे कर दूंगी हले फड़ तेरी मामी को तेन रोके तो सी कि मैं नहीं खवाना है खा इतने मेरी धी चल खा होर जिहड़ी चीज़ खाने 10 मिनट मैं तेन दुकान तो लिया के देनी ठीक है आप शामी जावे आइसक्रीम खा के आवेंगे ठीक है स्वाद है ना दादी मम्मा की है थोड़ा नमकीन दे दो मैनू भी भुख लगी है नहीं तो इन्ना है ना राशन खा जानी आ हजे भी तेन भुख लगी है भज जाए तो है नहीं कुछ खाने चल चल तुर दी बन इतो हले फट चीजी तो जाके ना जा एसी वाले कमरे च बह जा ते नाले अपनी मां नू कह मेरी गल सुन चंगा भज के जा मेरी धी हाँ जी मम्मी तुसी मैनू बुलाया सी बुलाया तो रिंपी तेनों मैं दद सी कि मेरी गल सुन वो तेरी वड्डी भाभी दे पेकियां च होया विआह अच्छा ते ना तो जाना ही सगन ते आपां सगन कल दा सी गए नहीं आपां दा ते अज हैगा ही विआह ते अज जाना ते तू ये ना हुण सोची कि की ना कहिंदे मैं पेकी आई ते मैनू सद्दिया नहीं ते विआह नहीं ना तू भी नाल विआह जाना ते नाल जाना नूर ने ठीक है ते उहदा वड्डी दा भी सूट कढ लई उहनूं मैं पहलां जान नहीं दित्ता जांदी ना पेके जाके मच्छर जांदी ओ ज्यादा एडो टाइम दे टाइम मैं खड़दी हुन्नी आ इहदे रिश्तेदारां च किते वी तेरे मैं दस्सिया ही सच मम्मी उहनूं भी खड़ना सगात नूं नाल विआह ते खड़दी सकात नूं बथेरे शौक मेरे मुंडे ने पूरे करवाते उहदे उहनूं तां शदाई बना रख छड़दी सी ना उहनूं कपड़ा कदी इहने चज दा पवाया अपना टौर वेख्या ही उहदा हैं जिदन उहने मरना सी उदन इहदा टौर वेखणा सी ते उहनूं विआह दे विच कितना लै के गए बना के इह तां चाहुंदी नहीं सी शुरू तों उहदे नाल रहे ते होर चलो फिर मैं अपनी तैयारी करदी तुहाडी करदी आ तैयारी कोई नहीं खलोजा कर ली तैयारी कोई गल नहीं रात नूं ही जाणा हैगा ई एड्डी चवल हैगी किते साडे मैनूं कहिंदी फीस दे दो अच्छा आहो ते को आप काम नहीं हुंदा इनको काम करे जाके बाहर करे के काम सारा दिन मंजे तोड़दी रहिंदी को काम नहीं को कार नहीं करदी हैगी ये तां कल्याणी बलछनी पता नहीं कित्थों साडे घर आ गई मम्मी तुसीं की गल्लां करंदे जे मैं खा गई उहनां नूं ते तू ही खा गई आ मम्मी मैनूं तां सब तों ज्यादा लोड़ ही उहनां दी मेरा की हाल होंदा उह मैं ही जाणदी उहनां बिना कितना चातरियां मारदी हुण रही गल सादे रहिंदी तुहानूं पता उहनूं वैसे सादे रहिंदे ही उहनां नूं ते आदत ही सादे कपड़े पाउण दी इक उहनां आदत दा काम ही कपड़े गंदे हो जांदे ही चंगे पा के जांदे ही ते फंक्शन पार्टी ते चलो पा के जांदे ही वधिया कपड़े हो ते उदन बड़े चज सवादे पाए सी ते मम्मी उहनां ने अपनी मर्जी नाल ही पाए ही कोई मैं थोड़ा पवाए ही उहनां नूं किदां दे कपड़े पाओ तूं तां चाहुंदी सी काले मूंह वाली ना होवे तां मुंडा खा गई मेरा शर्म नहीं अपने आप तैनूं हजे भी आंदी आ जांदी है मेरे कोल कदी फीस से तो कदी ओ देते बथेरा दे के गया मुंडा मेरा तेनू भाभी आ चैन मैनू दे दे मैं राती विआह जाना वा रिंपी एक एहो ते निशानी बची है तेरे वीर दी मम्मी ने कल कड़े भी लवा ले मेरे को निशानी दी गल खा दी वीर ते तेरे को सांभे नहीं गया ओ तू खा गई है निशानी सांभनी एड़ी तू वड्डी चैन फड़नी फड़ चैन ला के चला चैन फड़ा चैन ला के फड़ा मैनू रिंपी तू ते किसे गल नूं समझ मम्मी नूं ते कोई गल समझ नहीं आउंदी मम्मी शदैन चू आ मम्मी नूं समझ नहीं आउंदी तू ते मासा रहम कर ला मेरे ते तेरा वीर तेरे नाल इन्ना प्यार करदा ही मैं तेरे नाल इन्ना करदी रही आ चैन दे मेरी कुड़ी नूं ला के फड़नी चैन चैन ला चैन पा के हुण किन्नूं विखाणी तू ना शकल ते ना वजह मम्मी विखाउण दी गल नहीं आ उहनां दी आखरी निशानी आ मैं नहीं दे सकदी निशानी तेरे को सांभ ही नहीं गई वीर तेरे को सांभ नहीं गया निशानी दी गल करदी वड्डी मेरी बच्ची नूं सब तों ज्यादा लोड़ ही अपने पापा दी जल्दी कर चैन ला के फड़ा जल्दी कर लांदी वेख मचक मचक महाराणी पटियाले दी धी लै लो जदों ही नहीं रहे ते मैं चेना चूना नूं की करना वा आले गुड़िया भुजिया खा ला मम्मी आजूगी तूने गुस्से नहीं, नहीं, नहीं खाला नहीं खाला तू पता कोई नहीं फड़ खा मुड़ के उन्हें कहना चीजा दें उन्होंने मेरी गल सुन मेरे मेरे तो चोरी तू इन खाने दिनी है हैं दादी छड़ो मेरी गल सुन रहन दो तेनू तू गल सुनी
फड़ा इधर कोली गल सुन नाले मेरे पूछन तो बिना किसी चीज नू हाथ नहीं लाना ना कुछ खाना पीना तेरे मैं दसा मम्मी रहन तो बच्चा वा तू चुप कर बकवास बंद कर अपनी मैं रसोई चो सारा समान चुके ताला ला लेना समझ गई मेरी गल जे शौक है ना तेनू ये चीजा खान पीन दे ते तेरी मां नू अपना कमाई करो वेलियां बह बह के इतने तुम्हें महाराणियां बनिया जे निकल जाए चल अपने कमरे च मम्मी दा फोन हैलो सत श्री अकाल मम्मी जी सत श्री अकाल बेटा की हाल है तेरा ठीक है तू हाँ जी मम्मी ठीक ही हाँ मैं ते ते मैनू ना मतलब इशिका दी फीस तारनी ही ते थोड़े पैसों दी लोड़ ही मम्मी तुम मतलब कर सकते हो थोड़ा बहुत मेरे लिए बेटा तेनू पता ही है पैसों का तो बड़ा ही औखा ही तेरे भरा की आमदन का तेनू पता ही है किन्नी को हैगी आ तू अपनी सस नू क्यों नहीं कहती पई ओनू कह खा मम्मी उन्होंने तो मैं सब तो पहले कहा ही मम्मी नू कि फीस तार दो बेटी की किन्ने महीने हो गए जमा हुई हुई आ पर वो तो ध्यान ही नहीं करते इस गल वल उल्टा मैनू अगों बोलते आ केंद्र कोई काम काज कर बहर जाके तो अपनी कुड़ी का खर्चा चुक चल तू बेटा चिंता ना कर मैं आनी हाँ आके तेरी सस नाल गल कर दी हूँ चलो मम्मी ठीक है आ जाओ फिर तुम शम्मी आ सब्जी पा के साइड ते रख लां दीदी अज मैं मम्मी नू सद्दिया घर मेरे मम्मी आन लगे है वो तो शम्मी गल ठीक है तेरी पहले सब्जी पा के रख लां हाले फड़ कोई शम्मी हिसाब ना पा मम्मी पता ना लग दे तीन टाइम रोटी खानी है फिर बचती नहीं है तुम पता इशिका भी खाती है सब्जी शम्मी मुड़के मम्मी मैनू बोलूगी शम्मी हम तू ना अपनी सब्जी रख लो चल अंदर चलिए शम्मी मम्मी आ वेखो महाराणी गैस तेज कर गई जे सारी सब्जी सड़ गई जे हां हाय नहीं मैं मर जा अग लगी सी इन्हां नु गोभी ल्यांदी वे एक सर ते नहीं गई छेती वेख गुजारा चलूगा मेरा लभ ला शम्मी काम कोई कर ला कोई जॉब जो मिलती तेन कर ला ਉਹੀ ਦੀਦੀ ਪਹਿਲੇ ਤੇ ਸਾਰਾ ਖਰਚਾ ਇਹ ਕਰ ਲੈਂਦੇ ਸੀ ਤੇ ਹੁਣ ਮੇਰਾ ਗੁਜ਼ਾਰਾ ਨਹੀਂ ਚੱਲਦਾ ਪਿਆ ਵੇ ਮਹਾਰਾਣੀ ਬੇਟੀ ਕਿ ਤਰ੍ਹਾਂ ਸਬਜ਼ੀ ਸਾੜਾਂਗੀ ਸਾਰੀ ਦੀਦੀ ਮੈਂ ਤੇ ਕੱਟ ਕੀਤੀ ਸੀ ਸਬਜ਼ੀ ਜਾ ਵੇਖ ਕੇ ਕਿੱਡੀ ਕੱਟ ਕਰਕੇ ਜਾ ਵੇਖ ਕੇ ਆ ਗੱਲ ਸੁਣ ਗੈਸ ਤੇਰੇ ਪਿਓ ਨੇ ਨਹੀਂ ਪਰਵਾਹ ਕੇ ਦੇਣਾ 80 ਰੁਪਏ ਕਿਲੋ ਗੋਭੀ ਜਿਹੜੀ ਸਾੜਦੀ ਉਹ ਸਾਰੀ ਫੜੋ ਇਹਨੂੰ ਜਰਾ ਕਿੱਥੇ ਪਤਾ ਲੱਗੇ ਫੜੋ ਇਹਨੂੰ ਸਬਜ਼ੀ ਇੰਨੇ ਇੱਕ ਤਰ੍ਹਾਂ ਦੇ ਇੰਤੋਂ ਲਾਨੇ ਨਹੀਂ ਤਾਂ ਛੱਡ ਦੇ ਇੰਨੇ ਇੰਨੇ ਕੀ ਵਜੇ ਮੁੰਡੇ ਨੂੰ ਕਾਲੇ ਮੁੰਡੇ ਨੂੰ ਪਰਨਾ ਹੋ ਪਤਾ अपना काम कार करो दोवे मामा तिया कि दुकाना ते लगो घर का काम करो भावे जाके मैं नहीं इथे रखना मेरे पुत ठीक है कुछ ठीक है की होया की होया मेरी धी नु की होया दस हुण मैनू सारी गल दस की होया क्यों रोनी है तू नहीं पुत्र मैं पानी बाद च पियांगी तू रख पानी
ਤੁਸੀਂ ਮੈਨੂੰ ਗੱਲ ਦੱਸੋ ਕੀ ਹੋਇਆ ਕਿਉਂ ਰੋਂਦੀਆਂ ਪਈਆਂ ਦੀ ਮਾਮਾ ਧੀਆਂ ਉਹ ਮੰਮਾ ਨੇ ਗਲਤੀ ਦੇ ਨਾਲ ਗੈਸ ਨਹੀਂ ਤੂੰ ਦੱਸ ਮੈਨੂੰ ਮੰਮੀ ਮੈਨੂੰ ਦੱਸ ਪੁੱਤ ਮੈਨੂੰ ਉਦਾਂ ਹੀ ਯਾਦ ਆ ਗਈ ਉਹਨਾਂ ਦੀ ਤੁਹਾਨੂੰ ਪਤਾ ਨਹੀਂ ਪੁੱਤ ਯਾਦ ਇਦਾਂ ਨਹੀਂ ਆਉਂਦੀ ਤੂੰ ਮੈਨੂੰ ਦੱਸ ਕੀ ਗੱਲ ਹੈ ਘਰ ਵਾਲੇ ਤੋਂ ਬਿਨਾਂ ਗੁਜ਼ਾਰਾ ਕਰਨਾ ਜਨਾਨੀ ਦਾ ਕਿੰਨਾ ਔਖਾ ਵਾ ਪਰਿਵਾਰ 'ਚ ਰਹਿ ਕੇ ਤੁਹਾਨੂੰ ਪਤਾ ਹੀ ਹੈ ਨਾ ਮੈਨੂੰ ਬਸ ਉਹਨਾਂ ਦੀ ਯਾਦ ਆ ਗਈ ਹੋਰ ਕੁਛ ਵੀ ਇੱਦਾਂ ਦਾ ਨਹੀਂ ਆ ਚਲਾ ਪੁੱਤ ਤੇਰੀ ਸੱਸ ਨੂੰ ਤੇ ਮਿਲ ਲਵਾਂ ਫਿਰ ਕਹੇਗੀ ਧੀ ਕੋਲ ਬਹਿ ਗਈ ਤੇ ਮੈਨੂੰ ਮਿਲ ਲਈ ਨਹੀਂ ਉਹਨਾਂ ਨੂੰ ਮਿਲ ਲਓ ਤੁਸੀਂ ਆ ਜਾਓ ਮੇਰੇ ਨਾਲ ਚੱਲ ਸਤਿ ਸ਼੍ਰੀ ਅਕਾਲ ਮੰਮੀ ਜੀ ਸਤਿ ਸ਼੍ਰੀ ਅਕਾਲ ਮਨ ਸੁਣਾ ਵਧੀਆ ਠੀਕ ਠਾਕ ਮਨਦੀਪ ਕੀ ਹੋਇਆ ਮੇਰੀ ਧੀ ਨੂੰ ਦੱਸ ਕਿਉਂ ਰੋਂਦੀ ਪਈ ਇਹਦਾ ਕੀ ਹਾਲ ਹੋਇਆ ਪਿਆ ਦੱਸ ਮੈਨੂੰ ਦੱਸੋ ਕੀ ਗੱਲ ਹੈ ਕੋਈ ਗੱਲ ਨਹੀਂ ਹੈ ਮੰਮੀ ਜੀ ਵੈਸੇ ਉਹਨਾਂ ਨੂੰ ਨਾ ਭਾਜੀ ਦੀ ਯਾਦ ਆ ਜਾਂਦੀ ਹੈ ਇਸ ਕਰਕੇ ਕਰਦੇ ਰਹਿੰਦੇ ਆ ਕੋਈ ਗੱਲ ਨਹੀਂ ਇਹੋ ਜਿਹੀ ਕੋਈ ਗੱਲ ਨਹੀਂ ਘਰ ਦੇ ਵਿੱਚ ਪੁੱਤਰ ਆ ਪੈਸੇ ਫੜ ਥੋੜੇ ਇਸ਼ਕਾ ਦੀ ਫੀਸ ਭਰ ਦੀ ਠੀਕ ਹੈ ਮੰਮੀ ਮੈਂ ਅੱਜ ਤੱਕ ਤੁਹਾਡੇ ਕੋਲ ਕਦੀ ਕੋਈ ਪੈਸਾ ਨਹੀਂ ਮੰਗਿਆ ਅੱਜ ਮੇਰੀ ਉਹ ਹਾਲਤ ਹੋ ਗਈ ਆ ਕਿ ਮੈਂ ਆਪਣੇ ਪੇਕਿਆਂ ਕੋਲ ਹੈਲਪ ਮੰਗਣ ਦੀ ਆ ਕੋਈ ਨਤੀ ਕਦੀ ਇਹਨਾਂ ਨੇ ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਕੋਈ ਨਤੀ ਨਾ ਇਸ਼ਿਕਾ ਨੂੰ ਨਾ ਮੈਨੂੰ ਅੱਜ ਮੇਰੇ ਤੇ ਕਿੱਦਾਂ ਦੇ ਦਿਨ ਆ ਗਏ ਆ ਮੰਮੀ ਤੁਹਾਡਾ ਬਹੁਤ ਬਹੁਤ ਧੰਨਵਾਦ ਲਓ ਪੁੱਤੂ ਤੇ ਮੇਰੇ ਲਈ ਇੰਨਾ ਕੀਤਾ ਵਾ ਨਹੀਂ ਮੇਰੀ ਧੀ ਨਹੀਂ ਓਕੇ ਮੈਨੇ ਮੇਰੀ ਬਾਹ ਫੜੀ ਆ ਸਤਿ ਸ਼੍ਰੀ ਅਕਾਲ ਭੈਣ ਜੀ ਸਤਿ ਸ਼੍ਰੀ ਅਕਾਲ ਤੇ ਬਾਅਦ ਚੋਂ ਤੇਰਾ ਕੰਮ ਚਾਲੂ ਹੋ ਗਿਆ ਪੈਸੇ ਲੱਗ ਪਈ ਦੇਣ ਬਿਲਕੁਲ ਸਹੀ ਕਹਿੰਦੀ ਸੀ ਤੂੰ ਮੈਨੂੰ ਮੈਂ ਤੁਹਾਨੂੰ ਕਹਿੰਦੀ ਸੀ ਨਾ ਤੂੰ ਮੈਨੂੰ ਸਹੀ ਕਹਿੰਦੀ ਸੀ ਇਹ ਆਪਣੀ ਮਾਂ ਨੂੰ ਆਪਣੇ ਪੇਕਿਆਂ ਨੂੰ ਪੈਸੇ ਭੇਜਦੀ ਆ ਉਹ ਮਾਂ ਆ ਗਈ ਹੈ ਨਾ ਆ ਗਈ ਹੈ ਨਾ ਮਾਂ ਚਾਰ ਦਿਨ ਹੀ ਪੈਸੇ ਭੇਜੇ ਤੇ ਪੈਸੇ ਲੈਣ ਆ ਗਈ ਤੇਰੀ ਮਾਂ ਇਹਦਾ ਬੈਗ ਚੈੱਕ ਕਰਨੀ ਇਹਦੇ ਬੈਗ 'ਚ ਕੀ ਹੈਗਾ ਫੜ ਪੈਸੇ ਫੜ ਪੈਸੇ ਤੂੰ ਇੱਥੇ ਅੰਨੀ ਹੋ ਕੇ ਖਲੋਤੀ ਸੀ ਖੋਲ ਬੈਗ ਖੋਲ ਬੈਗ ਭੈਣ ਜੀ ਚੁੱਪ ਕਰ ਮੇਰੀ ਗੱਲ ਸੁਣ ਤੂੰ ਮੇਰੀ ਗੱਲ ਤੇ ਸੁਣ ਕੀ ਕਰਗਾ ਚੁੱਪ ਕਰ ਤੂੰ ਅੰਨੀ ਖਲੋਤੀ ਸੀ ਗੱਲ ਸੁਣ ਮੈਂ ਕੋਈ ਗੱਲ ਨਹੀਂ ਸੁਣਨੀ ਮੇਰੀ ਗੱਲ ਸੁਣ ਨਹੀਂ ਤੂੰ ਲਟਾਤਾ ਹੀ ਇਹਦੀ ਮਾਂ ਦੀ ਤਲਾਸ਼ੀ ਲੈ ਨਹੀਂ ਮੇਰੀ ਮਾਂ ਦੀ ਵੀ ਕੁਛ ਨਹੀਂ ਮਾਂ ਦੀ ਤਲਾਸ਼ੀ ਲੈ ਤਲਾਸ਼ੀ ਲੈ ਤਲਾਸ਼ੀ ਮੇਰੀ ਗੱਲ ਤੇ ਮੇਰੀ ਗੱਲ ਤੇ ਸੁਣ ਨਹੀਂ ਨਹੀਂ ਭੈਣ ਜੀ ਮੇਰੀ ਗੱਲ ਤੇ ਸੁਣ ਮੰਮੀ ਮੇਰੀ ਗੱਲ ਸੁਣ ਮੇਰੀ ਗੱਲ ਸੁਣ ਇੱਕ ਵਾਰੀ ਮੇਰੀ ਗੱਲ ਮੰਮੀ ਨੂੰ ਬੁਲਾ ਭੈਣ ਜੀ ਮੇਰੀ ਗੱਲ ਸੁਣੋ ਇੱਧਰ ਆ ਮੇਰੀ ਗੱਲ ਸੁਣ ਤੂੰ ਵੀ ਮੰਮੀ ਬੈਠੋ ਤੁਸੀਂ ਵੀ ਕੀ ਸੁਣਾਣਾ ਹੈ ਮੈਨੂੰ ਤੁਸੀਂ ਵੀ ਬੈਠੋ ਇੱਥੇ ਬੈਠੋ ਬਹੁਤ ਕੁਛ ਕਰ ਚੁੱਕੀ ਆ ਤੁਸੀਂ ਹੁਣ ਤੱਕ ਮੇਰੇ ਨਾਲ ਮੇਰੀ ਗੱਲ ਸੁਣ ਲਓ ਬਹੁਤ ਜ਼ਿਆਦਾ ਓਵਰ ਕੰਮ ਹੁੰਦੇ ਆ ਜੀ ਮੇਰੇ ਨਾਲ ਜੋ ਮਰਜ਼ੀ ਕਰ ਲਿਆ ਖਬਰਦਾਰ ਮੇਰੀ ਮਾਂ ਦੀ ਤਲਾਸ਼ੀ ਲਈ ਜਾਂ ਉਹਦੇ ਬੈਗ ਫੋਲੇ ਖਬਰਦਾਰ ਤੂੰ ਭਰ ਭਰ ਕੇ ਚੀਜ਼ਾਂ ਆਪਣੀ ਮਾਂ ਨੂੰ ਦੇਣੀ ਆ ਮੈਂ ਕੁਛ ਨਹੀਂ ਦਿੰਦੀ ਆਪਣੀ ਮਾਂ ਨੂੰ ਜਿੰਨੀ ਮੇਰੇ ਘਰ ਵਾਲੇ ਨੇ ਕਮਾਈ ਕੀਤੀ ਸਾਰੀ ਘਰ ਦਿੰਦਾ ਰਿਹਾ ਅੱਜ ਮੈਂ ਰੁਲੰਦੀ ਆ ਮੇਰੀ ਨਿਆਣੀ ਰੁਲੰਦੀ ਆ ਤੁਸੀਂ ਅੱਖਾਂ ਮੀਟ ਕੇ ਬੈਠੀਆਂ ਜੇ ਐਫਡੀਆਂ ਮੇਰੀਆਂ ਤੁਸੀਂ ਕੱਢ ਲੀਆਂ ਪੈਸਾ ਸਾਰਾ ਮੇਰਾ ਤੁਸੀਂ ਹੜੱਪ ਕਰ ਗਈਆਂ ਸ਼ਰਮ ਕਰੋ ਕੁਛ ਦੋਵੇਂ ਜਾਣੀਆਂ ਪਿਆਰ ਕਰਦੀਆਂ ਜੇ ਕੀ ਕਹਿੰਦੀਆਂ ਜੇ ਕਿ ਤੁਸੀਂ ਆਪਣੇ ਮੁੰਡੇ ਨਾਲ ਪਿਆਰ ਕਰਦੀ ਤੂੰ ਕੀ ਕਹਿੰਦੀ ਮੈਂ ਆਪਣੇ ਭਰਾ ਨਾਲ ਪਿਆਰ ਕਰਦੀ ਹਾਂ ਐਦਾਂ ਪਿਆਰ ਕਰੀਦੀ ਆ ਕਿ ਉਹਦੇ ਟੱਬਰ ਨੂੰ ਰੋਲ ਦਿਓ ਉਹਦੇ ਪਰਿਵਾਰ ਦੀ ਹੈਲਪ ਕਰੀਦੀ ਆ ਉਹ ਹੁੰਦੀ ਆ ਪਿਆਰ ਜ਼ਬਾਨ ਵੇਖੇ ਦੀ ਕਿਤਨਾ ਚੱਲਣ ਡਈ ਆ ਮੇਰੇ ਘਰੋਂ ਨਿਕਲ ਜਾ ਮੰਮੀ ਜੇ ਮੈਂ ਅੱਜ ਜ਼ਬਾਨ ਨਾਲ ਚਲਾਈ ਤੇ ਮੇਰਾ ਜੋ ਕੁਛ ਰਹਿ ਗਿਆ ਨਾ ਉਹ ਵੀ ਉਜੜ ਜਾਣਾ ਜੇ ਮੈਂ ਤੁਹਾਨੂੰ ਦੱਸਾਂ ਮੇਰੀ ਗੱਲ ਬੋਲੋ ਕੰਨ ਸੁਣੋ ਮੇਰੀ ਗੱਲ ਸੁਣੋ ਮੈਂ ਕਿਤੇ ਨਹੀਂ ਜਾਣਾ ਮੇਰਾ ਇਹ ਘਰ ਆ ਮੈਂ ਇੱਥੇ ਹੀ ਰਹਿਣਾ ਵਾ ਉਹ ਕੁੜੀਆਂ ਹੋਰ ਹੁੰਦੀਆਂ ਹੋਣਗੀਆਂ ਜਿਹੜੀਆਂ ਸੱਸਾਂ ਤੇ ਨਨਾਨਾਂ ਤੋਂ ਡਰ ਕੇ ਆਪਣੇ ਘਰ ਛੱਡ ਕੇ ਜਾਂਦੀਆਂ ਤੇ ਆਪਣੇ ਬੱਚੇ ਲੈ ਜਾਂਦੀਆਂ ਤੇ ਸਾਰੀ ਉਮਰ ਰੋਲਦੀਆਂ ਫਿਰਦੀਆਂ ਵਾ ਉਹਨਾਂ ਦਾ ਐਂਡ ਤੇ ਕੋਈ ਵੀ ਸਹਾਰਾ ਨਹੀਂ ਬਣਦਾ ਮੁੜ ਕੇ ਮੈਂ ਇਹ ਘਰ ਛੱਡ ਕੇ ਨਹੀਂ ਜਾਣਾ ਮੈਂ ਇੱਥੇ ਹੀ ਰਹਿਣਾ ਜੇ ਤੇ ਹਰ ਜਿੰਨਾ ਮੇਰਾ ਹਿੱਸਾ ਮੈਂ ਲਊਂਗੀ ਤੁਹਾਡੇ ਕੋਲ ਜੋ ਹੁੰਦਾ ਕਰ ਲਓ ਮੰਮੀ ਮੈਂ ਤੁਹਾਡੇ ਤੋਂ ਸੋਰੀ ਮੰਗਦੀ ਹਾਂ ਕਿ ਮੈਂ ਤੁਹਾਡੇ ਨਾਲ ਅੱਜ ਇੰਨੀ ਉੱਚੀ ਆਵਾਜ਼ 'ਚ ਗੱਲ ਕੀਤੀ ਆ ਪਰ ਤੁਸੀਂ ਮੈਨੂੰ ਮਜਬੂਰ ਕਰਤਾ ਆਹ ਕੁਛ ਕਰਨ ਵਾਸਤੇ ਜੇ ਤੁਹਾਡੀ ਧੀ ਨਾਲ ਆਹ ਕੁਛ ਹੋਤੀ ਹੋਵੇ ਉਹਦੇ ਹਸਬੈਂਡ ਨੂੰ ਕੁਛ ਹੋ ਜੇ ਤੇ ਉਹਦੀ ਸੱਸ ਤੇ ਉਹਦੀ ਨਨਾਣ ਉਹਦੇ ਨਾਲ ਆਹ ਕੁਛ ਕਰੇ ਉਹ ਤੇ ਉਹਦੀ ਬੱਚੀ ਰੋਲਦੀਆਂ ਫਿਰਨ ਦਰ ਦਰ ਤੇ ਤੁਹਾਡੇ 'ਤੇ ਕੀ ਬੀਤੂਗੀ ਏਦਾਂ ਹੀ ਮੇਰੀ ਮਾਂ ਵਾ ਅੱਜ ਜਿਹਦੀਆਂ ਅੱਖਾਂ ਸਾਹਮਣੇ ਸਾਰਾ ਕੁਛ ਕਰਨ ਦੇ ਹੋ ਕੁਛ ਤੇ ਸੋਚੋ ਤੁਸੀਂ ਵੀ ਰੱਬ ਨੂੰ ਜਾਣ ਦੇਣੀ ਐਂਡ ਤੇ ਸ਼ੰਮੀ ਆ ਤੂੰ ਬਹੁਤ ਵਧੀਆ ਕੀਤਾ ਚੰਗੀ ਉਹਨੂੰ ਦੇ ਮੱਤ ਦੇ ਬਹੁਤ ਵਧੀਆ ਕੀਤਾ ਐਡਾ ਉਹਨੇ ਤੂੰ ਕਿਹੜਾ ਮੰਮੀ ਚੰਗਾ ਕਰਦੀ ਰਹੀ ਉਹਦੇ ਨਾਲ ਭਾਬੀ ਮੈਨੂੰ ਮਾਫ ਕਰ ਦੋ ਤੂੰ ਬਹਿ ਜਾ ਇੱਥੇ ਮੰਮੀ ਮੇਰੀ ਗੱਲ ਜਾ ਇੱਥੇ ਕੋਈ ਮਾਫੀ ਨਹੀਂ ਮੰਗਣੀ ਇਹਨਾਂ ਕੋਲੋਂ ਮੰਮੀ ਮੇਰੀ ਗੱਲ ਸੁਣੋ ਅਸੀਂ ਜੋ ਕੁਝ ਭਾਬੀ ਨਾਲ ਕੀਤਾ ਕੱਲ ਨੂੰ ਜੇ ਮੇਰੇ ਨਾਲ ਹੁੰਦਾ ਤੁਸੀਂ ਇਹ ਕੁਝ ਦੇਖ ਸਕਦੇ ਸੀ ਦੱਸੋ ਮੈਨੂੰ ਜਿਸ ਤਰ੍ਹਾਂ ਮੈਂ ਤੁਹਾਡੀ ਧੀ ਹਾਂ ਉਹ ਵੀ ਤੁਹਾਡੀ ਧੀ ਹੈ ਅਸੀਂ ਬਹੁਤ ਭਾਣਾ ਕੀਤਾ ਭਾਬੀ ਦਾ
मैं की माड़ा किया माड़ा मम्मी तानू भी पता तो मैनू भी पता असि भाभी का किन्ना माड़ा किया वा चल ठीक है मम्मी भाभी का जो हक बनता ना तुम उन्होंने वापस करो जी आप एफ टी कराइया जो सुना सब कुछ भाभी वापस करो चल सवेरे मैं जाके ते सारा कुछ वापस कर देनी भैन जी जो कुछ मैं तुम्हें समझाना सी वो तुम्हारी धी ने तुम्हें समझाता हूँ ये तुम्हारी धी है मिलजुल के रहो आपस वह भी तुम्हारी धी है तो यह भी तुम्हारी धी है भैन जी चलो ठीक है भैन जी आज तो बाद मेरी धी है मैं बनता हाके नूं जरूर दवांगी मैं भैन जी एहसान है तुहाडा साडे चल आज तो बाद तुम ही मेरी धी तो तू भी मेरी धी दादी मामा तुसी ते मैनूं छड्ड दित्ता मेरा पुत्तर आ गया